अमृतसर ਦੇ ਗਗਨਦੀਪ ਸਿੰਘ ਇੱਕ ਬਹੁਤ ਵੱਡਾ ਚੈਲੰਜ ਲੈ ਕੇ ਆਏ ਨੇ ਤੇ ਉਹ ਅੱਜ ਸਾਡੇ ਨਾਲ ਹੈ ਅਸੀਂ ਉਹਨਾਂ ਨੂੰ ਜਾਣਦੇ ਹਾਂ ਕਿ ਕੀ ਚੈਲੰਜ ਲੈ ਕੇ ਆਏ ਆ ਯੁਵਾ ਵਰਗ ਲਈ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਵੈਲਕਮ ਹੈ ਤੇ ਤੁਸੀਂ ਅੱਜ ਇੱਕ ਚੈਲੰਜ ਲੈ ਕੇ ਆਏ ਹੋ ਦੱਸੋਗੇ ਥੋੜ੍ਹਾ ਇਹਦੇ ਬਾਰੇ 'ਚ ਕੀ ਹੈ ਤੇ ਪਹਿਲਾਂ ਥੋੜ੍ਹਾ ਆਪਣੇ ਬਾਰੇ ਦੱਸ ਦਿਓ ਕਿ ਤੁਸੀਂ ਕੀ ਕਰਦੇ ਹੋ ਕੀ ਕਰ ਰਹੇ ਹੋ ਕੀ ਕਰ ਚੁੱਕੇ ਹੋ ਬਹੁਤ ਬਹੁਤ ਧੰਨਵਾਦ ਆਪਦੇ ਚੈਨਲ ਦਾ ਆਪਦੇ ਸਰੋਤਿਆਂ ਦਾ ਜੋ ਮੇਰੇ ਚੈਲੰਜ ਨੂੰ ਧਿਆਨ ਨਾਲ ਸੁਣਨਗੇ ਮੇਰਾ ਨਾਮ ਗਗਨਦੀਪ ਸਿੰਘ ਆ ਪਿੰਡ ਹਦਾਇਤਪੁਰ ਜ਼ਿਲ੍ਹਾ ਅੰਮ੍ਰਿਤਸਰ ਔਰ ਮਜੀਠਾ ਮੇਰਾ ਹਲਕਾ ਆ ਔਰ ਮੈਂ ਇੱਕ ਨੌਜਵਾਨਾਂ ਨੂੰ ਚੈਲੰਜ ਕੀਤੇ ਹੋਏ ਨੇ ਕਿ ਕੋਈ ਵੀ ਨੌਜਵਾਨ ਇਹ ਚੈਲੰਜ ਪੂਰੇ ਕਰਕੇ ਮੇਰੇ ਕੋਲੋਂ ਬੁਲਟ ਮੋਟਰਸਾਈਕਲ ਅਤੇ 50,000 ਰੁਪਏ ਨਕਦ ਦਾ ਕੈਸ਼ ਜਿਹੜਾ ਉਹ ਲੈ ਕੇ ਜਾ ਸਕਦੇ ਆ ਇਹ ਚੈਲੰਜ ਕੀ ਹੈਗਾ ਇਹਦੇ ਵਿੱਚ ਜਿਹੜੇ ਨੌਜਵਾਨ ਜਿਮ ਵਿੱਚ ਜਾਂਦੇ ਆ ਉਹਨਾਂ ਨੂੰ ਇਹ ਚੈਲੰਜ ਜਿਹੜੇ ਬਹੁਤ ਜਲਦੀ ਸਮਝ ਆਉਣਗੇ ਜਿਸ ਤਰ੍ਹਾਂ ਕਿ ਲੈਗ ਰੇਸ ਮੈਂ ਖੁਦ ਲਗਾਈ ਹੋਈ ਹੈ 2 ਘੰਟੇ 10 ਮਿੰਟ ਵਿੱਚ 3,050 ਔਰ ਇਹਨਾਂ ਤੋਂ ਤੁਸੀਂ ਇੱਕ ਵੱਧ ਲਗਾਉਣੀ ਹੈ ਇੰਨੇ ਟਾਈਮਿੰਗ ਵਿੱਚ ਸਿਟ ਅਪ ਲਗਾਏ ਨੇ 1 ਘੰਟਾ 30 ਮਿੰਟ ਕੋਈ 2300 ਦੇ ਕਰੀਬ ਔਰ ਸਾਈਕਲਿੰਗ ਚਲਾਈ ਹੋਈ ਹੈ 12 ਮਿੰਟ 50 ਦੀ ਸਪੀਡ 'ਤੇ ਬੰਨ੍ਹ ਕੇ ਲਗਾਤਾਰ ਸਟੈਪਰ ਲਗਾਏ ਹੋਏ ਨੇ 31 ਮਿੰਟ ਕੋਈ 10 ਇੰਚ ਦੀ ਹਾਈਟ ਜਿਸ ਦਾ ਆਪਾਂ ਟਾਇਰ ਹੁੰਦਾ ਜਿਮ ਦੇ ਵਿੱਚ ਇਹ ਲਗਾਏ ਨੇ ਕੋਈ 2700 ਦੇ ਕਰੀਬ 31 ਮਿੰਟ ਲਗਾਤਾਰ ਔਰ ਫਿਰ ਵੀ ਕਰੰਚਸ ਦੀ ਐਕਸਾਈਜ਼ ਹੈ ਇਹ ਕੋਈ 525 ਦੇ ਕਰੀਬ ਮੈਂ ਲਗਾਤਾਰ ਜਿਹੜੇ ਉਹ ਲਗਾਏ ਹੋਏ ਆ ਔਰ ਪੁਸ਼ਅਪ ਲਗਾਏ ਹੋਏ 1 ਘੰਟੇ ਦੇ ਵਿੱਚ ਕੋਈ 2300 ਦੇ ਕਰੀਬ ਬਾਰਬਲ 22 ਕਿਲੋ ਦੀ ਲੈ ਕੇ ਮੈਂ 1 ਘੰਟੇ ਵਿੱਚ 2000 ਦੇ ਕਰੀਬ ਇਹ ਲਗਾਈ ਹੋਈ ਹੈ ਔਰ ਰੋਡ ਉੱਪਰ ਜਿਹੜੀ ਰਨਿੰਗ ਕੀਤੀ ਹੋਈ ਹੈ ਕੋਈ 25 ਕਿਲੋਮੀਟਰ ਇਹ ਲਗਾਤਾਰ ਕੀਤੀ ਹੋਈ ਹੈ ਸਾਈਕਲਿੰਗ 38 ਘੰਟੇ ਵਿੱਚ ਕੋਈ 480 ਕਿਲੋਮੀਟਰ ਦੇ ਕਰੀਬ ਇਹ ਮਤਲਬ ਮੈਂ ਪੂਰੀ ਕੀਤੀ ਹੋਈ ਹੈ ਔਰ ਕੰਟੀਨਿਊ ਵਾਕ ਸੜਕ ਦੇ ਉੱਪਰ ਲਗਾਤਾਰ ਚੱਲਣਾ 82 ਕਿਲੋਮੀਟਰ ਇਹ ਕੋਈ 17.5 ਘੰਟੇ ਦੇ ਵਿੱਚ ਮੈਂ ਕੀਤੀ ਹੋਈ ਹੈ ਅਤੇ ਰੋਪ ਜੰਪ ਜਿਹੜੇ ਉਹ ਮੈਂ 42 ਮਿੰਟ 20 ਸੈਕਿੰਡ ਲਗਾਤਾਰ ਲਗਾ ਕੇ ਕੋਈ 5250 ਦੇ ਕਰੀਬ ਬਣਦੇ ਕੀਤੇ ਹੋਏ ਆ ਔਰ ਹੈਮਰ ਇੱਕ ਆਪਾਂ ਹਿੱਟ ਕਰਨਾ 1 ਮਿੰਟ ਵਿੱਚ 95 ਵਾਰ ਇਹ ਸਾਰੇ ਮੇਰੇ ਟਾਰਗੇਟ ਹੈ ਅਤੇ ਇਹ ਜਿਹੜਾ ਆਈਡੀਆ ਸੀ ਤੁਹਾਨੂੰ ਕਿੱਥੋਂ ਆਇਆ ਕਿ ਤੁਸੀਂ ਚੈਲੰਜ ਕਰਨਾ ਅਤੇ ਉਹ ਵੀ ਅੱਜ ਦੇ ਟਾਈਮ 'ਤੇ ਜਦ ਕਰੋਨਾ ਨੇ ਦਸਤਕ ਦਿੱਤੀ ਹੋਈ ਹੈ ਮੈਂ ਜਦੋਂ ਇੱਕ ਨਾ ਤੁਹਾਨੂੰ ਯਾਦ ਹੋਏਗਾ ਇੱਕ ਕਾਲਾ ਵੀਕ ਅੱਜ ਤੋਂ ਕੋਈ ਸਮਾਂ ਪਹਿਲਾਂ ਡੇਢ ਜਿਹੜਾ ਉਹ ਮਤਲਬ ਮਨਾਇਆ ਗਿਆ ਸੀਗਾ ਪੂਰਾ ਕਾਲਾ ਵੀਕ ਉਸ ਤੋਂ ਮੈਂ ਫਿਰ ਇਸ ਚੀਜ਼ ਦੀ ਸ਼ੁਰੂਆਤ ਕੀਤੀ ਸੀਗੀ ਵੀ ਨੌਜਵਾਨਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਉਹ ਜਦੋਂ ਮੈਂ ਇੱਕ ਰਨਿੰਗ ਕੀਤੀ ਸੀ ਨਸ਼ੇ ਦੇ ਖਿਲਾਫ ਕੋਈ ਬਟਾਲੇ ਤੋਂ ਆ ਕੇ ਕਿੱਥੋਂ ਨੰਗਲ ਤੱਕ ਸਾਡੇ ਇੱਥੇ ਸ਼ਹਿਰ ਹੈ ਕੋਈ ਬਣਦਾ ਵਾ 22-25 ਕਿਲੋਮੀਟਰ ਬਣਦਾ ਉਦੋਂ ਫਿਰ ਲੋਕਾਂ ਨੇ ਬੜਾ ਮਤਲਬ ਉਤਸ਼ਾਹ ਕੀਤਾ ਵੀ ਬਹੁਤ ਵਧੀਆ ਤੁਹਾਡਾ ਇਹ ਮੈਸੇਜ ਆ ਫਿਰ ਉਸ ਤੋਂ ਕਰਦੇ ਕਰਦੇ ਮੇਰਾ ਹੌਲੀ ਹੌਲੀ ਜਿਹੜਾ ਮਤਲਬ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਆ ਗਿਆ ਵੀ ਆਪਾਂ ਲਗਾਤਾਰ ਜਿਹੜਾ ਇਹ ਕੰਮ ਇਹ ਕਰੀਏ ਵੀ ਨੌਜਵਾਨਾਂ ਨੂੰ ਚੈਲੰਜ ਕਰੀਏ ਵੱਧ ਤੋਂ ਵੱਧ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ ਨਸ਼ੇ ਦੇ ਖਿਲਾਫ ਜਿਸ ਤਰ੍ਹਾਂ ਕਿ ਪੰਜਾਬ ਦਾ ਮਾਹੌਲ ਬਣਿਆ ਹੋਇਆ ਨਿਤ ਨਵੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਨੌਜਵਾਨ ਚੰਗੇ ਚੰਗੇ ਨੌਜਵਾਨ ਜਿਹੜੇ ਉਹ ਮੌਤ ਦੇ ਮੂੰਹ ਜਿਹੜੇ ਉਹ ਜਾ ਰਹੇ ਆ ਇਹਦਾ ਕਰਕੇ ਮੈਂ ਲੈ ਕੇ ਫਿਰ ਆਇਆ ਅਤੇ ਇਹ ਚੈਲੰਜ ਪੂਰਾ ਕਰਨ ਲਈ ਕੋਈ ਟਾਈਮ ਲਿਮਿਟ ਰਹੇਗਾ ਜਿਸ ਤਰ੍ਹਾਂ ਮੈਂ ਇਹਨਾਂ ਨੂੰ ਪੂਰਾ 11 ਮਹੀਨੇ ਦੇ ਵਿੱਚ ਕੰਪਲੀਟ ਕੀਤਾ ਆ ਮਤਲਬ ਇਹ ਨਹੀਂ ਕਿ ਲਗਾਤਾਰ 1 ਦਿਨ ਵਿੱਚ ਨਹੀਂ ਕਰਨੇ ਤੁਸੀਂ ਤਿਆਰੀ ਕਰਕੇ ਹੌਲੀ ਹੌਲੀ 1-2 ਮਹੀਨੇ ਕਰਕੇ ਕਰ ਸਕਦੇ ਹੋ ਤੁਸੀਂ ਮੈਂ ਨੌਜਵਾਨਾਂ ਨੂੰ ਕਹਾਂਗਾ ਤੁਸੀਂ 1 ਸਾਲ ਦੇ ਵਿੱਚ ਇਹਨਾਂ ਨੂੰ ਕੰਪਲੀਟ ਜਿਹੜਾ ਕਰ ਸਕਦੇ ਹੋ ਜਿਸ ਤਰ੍ਹਾਂ ਮੈਂ 11 ਮਹੀਨੇ ਲਗਾਏ ਤੁਸੀਂ 1 ਮਹੀਨਾ ਵੱਧ ਲਗਾ ਕੇ ਪੂਰਾ ਕੰਪਲੀਟ ਕਰ ਸਕਦੇ ਹੋ ਅਤੇ ਜਿਸ ਤਰ੍ਹਾਂ ਦੇ ਤੁਸੀਂ ਐਕਸਰਸਾਈਜ਼ ਕੀਤੀ ਹੋਈ ਹੈ ਤੁਸੀਂ ਇੰਟਰਨੈਸ਼ਨਲ ਲੈਵਲ 'ਤੇ ਵੀ ਖੇਡਣ ਜਾ ਸਕਦੇ ਸੀ ਦੇਸ਼ ਲਈ ਤੁਸੀਂ ਆਰਮੀ ਤੋਂ ਇੰਨੀ ਜਲਦੀ ਰਿਜ਼ਾਈਨ ਦੇ ਤਾ ਕੀ ਚੱਕਰ ਹੈ ਵੇਖੋ ਇਹ ਟਾਈਮ ਦੇ ਉੱਪਰ ਹੀ ਆ ਹੁਣ ਹੋ ਸਕਦਾ ਸਾਡਾ ਉੱਥੇ ਨਹੀਂ ਮਤਲਬ ਲੱਗਾ ਸਾਨੂੰ ਵੀ ਅੱਗੇ ਵਧਣ ਦਾ ਮੌਕਾ ਨਹੀਂ ਮਿਲਿਆ ਅਤੇ ਆਪਾਂ ਇੱਥੇ ਆਣ ਕੇ ਜਿਹੜਾ ਆਪਣੇ ਲੈਵਲ 'ਤੇ ਕਰਕੇ ਜਿਹੜਾ ਵਧੀਆ ਚਲੋ ਇੱਕ ਮੈਸੇਜ ਦਿੱਤਾ ਆ ਇਹ ਬਸ ਟਾਈਮ ਦੀ ਅਤੇ ਮੰਨ ਲਓ ਜੇ ਤੁਹਾਡੇ ਕੋਲ ਕੋਈ ਹਾਲੇ ਤੱਕ ਵੈਸੇ ਤੁਹਾਡੇ ਕੋਲ ਕੋਈ ਆ ਚੁੱਕਿਆ ਜਿਹਨੇ ਚੈਲੰਜ ਐਕਸੈਪਟ ਕੀਤਾ ਹੋਇਆ ਨਹੀਂ ਫੋਨ ਮੈਨੂੰ ਬੜੇ ਆਉਂਦੇ ਆ ਨੌਜਵਾਨਾਂ ਦੇ ਉਹ ਕਹਿੰਦੇ ਵੀ ਅਸੀਂ ਕਰਾਂਗੇ ਪਰ ਜਦੋਂ ਫਿਰ ਉਹਨਾਂ ਨੂੰ ਆਪਾਂ ਲਿਸਟ ਭੇਜੀ ਦੀ ਵੀ ਇਹ ਕੰਮ ਕੀਤੇ ਆ ਫਿਰ ਉਹਨਾਂ ਦਾ ਥੋੜ੍ਹਾ ਮੁਸ਼ਕਲ ਹੋ ਜਾਂਦੇ ਉਹ ਫਿਰ ਕਹਿ ਦਿੰਦੇ ਵੀ ਇਹ ਬੜੇ ਮਤਲਬ ਔਖੇ ਟਾਰਗੇਟ ਆ ਫੋਨ ਮਤਲਬ ਕਾਫੀ ਨੌਜਵਾਨਾਂ ਦੇ ਜਿਹੜੇ ਆਏ ਜ਼ਰੂਰ ਆ ਇਸ ਤਰ੍ਹਾਂ ਦਾ ਇਹ ਚੈਲੰਜ ਹੈ ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਬੰਦਾ ਫੋਨ ਕਰਦਾ ਕਿ ਤੁਸੀਂ ਮੈਨੂੰ ਟ੍ਰੇਨ ਕਰੋ ਇਸ ਚੈਲੰਜ ਨੂੰ ਕੰਪਲੀਟ ਕਰਨ ਲਈ ਫਿਰ ਤੁਹਾਡਾ ਕੀ ਰਹੇਗਾ ਹਾਂਜੀ ਆਪਾਂ ਉਹਨੂੰ ਪੂਰੀ ਸਲਾਹ ਦੇਵਾਂਗੇ ਵੀ ਕਿਸ ਤਰ੍ਹਾਂ ਕਰਨਾ ਵਾ ਤੁਸੀਂ ਕਿੰਨੇ ਟਾਈਮਿੰਗ 'ਚ ਕਰਨਾ ਜਾਂ ਉਹਨਾਂ ਨੂੰ ਸਾਰੀ ਆਪਾਂ ਡਿਟੇਲ ਸਮਝਾ ਦਾਂਗੇ ਅਤੇ ਉਹਨਾਂ ਤਰੀਕਾ ਵੀ ਦੱਸਦਾ ਬਈ ਕਿਹੜੇ ਤਰੀਕੇ ਨਾਲ ਤੁਸੀਂ ਜਿਹੜਾ ਕਰ ਦਾਂਗੇ ਪੂਰੀ ਤਰ੍ਹਾਂ ਸਮਝਾਵਾਂਗੇ ਪਹਿਲਾਂ ਸਮਝਾਇਆ ਵੀ ਆ 4-5 ਫੋਨ ਆਏ ਸੀ ਉਹਨਾਂ ਨੇ ਡਿਟੇਲ ਵਿੱਚ ਸਮਝਾਇਆ ਵੀ ਆਪਾਂ ਇਸ ਤਰ੍ਹਾਂ ਕਰਕੇ ਇੱਦਾਂ ਚੱਲਣਾ ਵਾ ਉਹ ਸਾਰਾ ਜਿਹੜਾ ਉਹ ਆਪਾਂ ਦੱਸਾਂਗੇ ਜ਼ਰੂਰ ਜੇ ਕੋਈ ਸਾਡਾ ਐਕਸੈਪਟ ਕਰਦਾ ਚੈਨਲ ਇਹ ਚੈਲੰਜ ਕਰਦਾ ਮੰਨ ਲਓ ਕੋਈ ਤੁਹਾਡੇ ਕੋਲ ਚੈਲੰਜ ਆਉਂਦਾ ਵੀ ਹੈ ਅਤੇ ਤੁਸੀਂ ਮਤਲਬ ਉਹਨੂੰ ਕਿਸ ਤਰੀਕੇ ਨਾਲ ਓਬਜ਼ਰਵ ਕਰੋਗੇ ਕਿ ਇਹ ਵਾਕਈ ਸਹੀ ਟਾਈਮ 'ਚ ਉਹਨੇ ਕੀਤਾ ਹੈ ਜਾਂ ਕੋਈ ਉਹਦੇ 'ਚ ਛੇੜਖਾਨੀ ਤਾਂ ਨਹੀਂ ਕੀਤੀ ਗਈ ਇਹ ਵੇਖੋ ਜਿਹੜਾ ਇਹ ਚੈਲੰਜ ਆ ਮਤਲਬ ਜਦੋਂ ਆਪਾਂ ਲਾਈਵ ਕਰਦੇ ਹਾਂ ਉਹਦੇ ਵਿੱਚ ਕੋਈ ਛੇੜਖਾਨੀ ਜਿਹੜੀ ਉਹ ਨਹੀਂ ਹੋਣੀ ਹੈਗੀ
ਉਹ ਕਿਉਂਕਿ ਜਦੋਂ ਕੋਈ ਵੀਡੀਓ ਬਣਾ ਲੇਗਾ ਪਤਾ ਲੱਗ ਹੀ ਜਾਂਦਾ ਵਾ ਅਸੀਂ ਮਤਲਬ ਜਿੱਦਾਂ ਸਾਨੂੰ ਤਜਰਬਾ ਵਾ ਅਸੀਂ ਬੰਦੇ ਮਤਲਬ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਕਿੰਨੇ ਕੁ ਮਤਲਬ ਲੈਵਲ 'ਤੇ ਬੰਦਾ ਜਿਹੜਾ ਹੈਗਾ ਤਕਰੀਬਨ ਕੋਈ ਨਹੀਂ ਇਹਦੇ ਵਿੱਚ ਇੱਦਾਂ ਦਾ ਕੋਈ ਚੱਕਰ ਨਹੀਂ ਆਪਾਂ ਜਜਮੈਂਟ ਕਰ ਹੀ ਲੈਣਾ ਹੈਗਾ ਜਦੋਂ ਕੋਈ ਐਕਸੈਪਟ ਕਰੇਗਾ ਚੈਨਲ ਚੈਲੰਜ ਅਤੇ ਜਿਹੜਾ ਤੁਸੀਂ ਕੀਤਾ ਹੈ ਸਾਰਾ ਇਹਨੂੰ ਕਰਨ 'ਚ ਤੁਹਾਡਾ ਕਿੰਨਾ ਕੁ ਖਰਚਾ ਆਇਆ ਅਤੇ ਕਿਸ ਸਰਕਾਰ ਨੇ ਤੁਹਾਡੀ ਕੋਈ ਮਦਦ ਕੀਤੀ ਹੈ ਇਸ ਦੇ ਲਈ ਇਹਦਾ ਕਰਨ ਦੇ ਵਿੱਚ ਮੇਰਾ ਹੁਣ ਤੱਕ ਕੋਈ ਮਤਲਬ 6.5 ਲੱਖ ਦੇ ਕਰੀਬ ਖਰਚਾ ਆ ਗਿਆ ਜੋ ਡਾਇਟ ਦਾ ਔਰ ਮਹੀਨੇ ਦੀ ਡਾਇਟ ਲਗਾ ਲਓ ਜਾਂ ਇੰਨੇ ਮਤਲਬ ਕਿਉਂਕਿ ਪਹਿਲਾਂ ਮੈਂ 1 ਸਾਲ ਆਪਣੇ ਆਪ ਨੂੰ ਫਿੱਟ ਕਰਨ 'ਤੇ ਲਗਾਇਆ ਔਰ ਫਿਰ ਅਗਲੇ ਸਾਲ 'ਤੇ ਮੈਂ ਤਿਆਰੀ ਕਰਕੇ ਜਿਹੜੇ ਮਤਲਬ ਕੀਤੇ ਹੋਏ ਸਾਰੇ ਚੈਲੰਜ ਅਤੇ ਇੱਕ ਬੁਲਟ ਮੋਟਰਸਾਈਕਲ ਖਰੀਦ ਕੇ ਰੱਖਿਆ ਹੈ ਮੰਨ ਕੇ ਚਲੋ 6.5 ਲੱਖ ਰੁਪਇਆ ਮੈਂ ਜਿਹੜਾ ਇਹ 'ਤੇ ਖਰਚ ਜਿਹੜਾ ਉਹ ਕਰ ਚੁੱਕਾ ਹੈਗਾ ਅਤੇ ਅੱਜ ਕੱਲ੍ਹ ਜਿਵੇਂ ਕਰੋਨਾ ਚੱਲ ਰਿਹਾ ਅਤੇ ਨੋਰਮਲੀ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਘਰ ਵਿੱਚ ਹੀ ਰਹੋ ਤਾਂ ਜ਼ਿਆਦਾ ਬੈਟਰ ਰਹੂਗਾ ਅਤੇ ਜਿਮ ਵਗੈਰਾ ਵੀ ਸਭ ਬੰਦ ਪਏ ਹੈ ਅਤੇ ਤੁਸੀਂ ਜਿਹੜੇ ਲੋਕ ਹੈ ਉਹਨਾਂ ਨੂੰ ਕੀ ਸੁਜੈਸ਼ਨ ਦਿਓਗੇ ਕਿ ਆਪਣੇ ਆਪ ਨੂੰ ਫਿੱਟ ਰੱਖਣ ਲਈ ਉਹ ਕੀ ਕਰ ਸਕਦੇ ਹੈ ਮੈਂ ਉਹਨਾਂ ਨੂੰ ਇੱਕ ਇਹੀ ਸਲਾਹ ਦਿਆਂਗਾ ਵੀ ਜਿਸ ਤਰ੍ਹਾਂ ਹੁਣ ਜਿਮ ਬੰਦ ਨੇ ਉਹ ਜ਼ਿਆਦਾ ਸਭ ਤੋਂ ਜ਼ਿਆਦਾ ਬੁਰੀ ਆਦਤ ਜਿਹੜਾ ਆਪਾਂ ਲੇਟ ਉੱਠਦੇ ਹਾਂ ਮਤਲਬ ਲੇਟ ਸੌਂਦੇ ਹਾਂ ਅਤੇ ਲੇਟ ਉੱਠਦੇ ਹਾਂ ਸਾਨੂੰ ਇਹ ਆਦਤ ਤੋਂ ਮਤਲਬ ਜਿਹੜਾ ਉੱਪਰ ਹੋਣਾ ਚਾਹੀਦਾ ਆ ਜਲਦੀ ਖਾਣਾ ਖਾ ਕੇ ਜਿੱਦਾਂ 7 ਵਜੇ ਖਾਣਾ ਖਾ ਕੇ ਜਲਦੀ ਸਾਨੂੰ ਸੋਚਣਾ ਚਾਹੀਦਾ ਹਰ ਹਾਲਤ ਵਿੱਚ 9 ਵਜੇ ਤੱਕ ਔਰ ਸੁਬਹਾ ਜਿਹੜਾ ਵਾ ਸਾਨੂੰ 4 ਵਜੇ ਉੱਠਣਾ ਜ਼ਰੂਰ ਚਾਹੀਦਾ ਵਾ ਇਸ ਚੀਜ਼ ਦਾ ਜਿਹੜਾ ਵਾ ਬਹੁਤ ਜ਼ਿਆਦਾ ਮਤਲਬ ਸਰੀਰ ਦੇ ਉੱਤੇ ਪ੍ਰਭਾਵ ਪੈਂਦਾ ਵਾ ਅਤੇ ਬਾਕੀ ਇਹਨਾਂ ਨੂੰ ਮੈਂ ਇਹੀ ਕਹਾਂਗਾ ਵੀ ਜਿੱਦਾਂ ਜਿਮ ਬੰਦ ਆ ਘਰ ਦੇ ਵਿੱਚ ਤੁਸੀਂ ਸਕੀਪਿੰਗ ਕਰੋ ਪੇਟ ਦੀਆਂ ਐਕਸਾਈਜ਼ਾਂ ਤੁਸੀਂ ਘਰ ਵਿੱਚ ਕਰ ਸਕਦੇ ਹੋ ਜਿਸ ਤਰ੍ਹਾਂ ਪੇਟ ਦੀਆਂ ਐਕਸਾਈਜ਼ਾਂ ਹੋ ਗਈਆਂ ਸਕੀਪਿੰਗ ਹੋ ਗਈ ਰਨਿੰਗ ਤਾਂ ਤੁਸੀਂ ਮਤਲਬ ਰੋਡ ਉੱਪਰ ਕਰ ਹੀ ਸਕਦੇ ਹੋ ਮਤਲਬ ਜਿਮ ਦੇ ਨਾਲੋਂ ਕਾਫੀ ਐਕਸਾਈਜ਼ਾਂ ਜਿਹੜੀਆਂ ਤੁਸੀਂ ਫਿੱਟ ਰਹਿਣ ਦੇ ਤੌਰ 'ਤੇ ਘਰ ਕਰ ਹੀ ਸਕਦੇ ਹੋ ਬਾਕੀ ਚਲੋ ਫਿਰ ਜਿਮ ਤਾਂ ਆਉਣ ਵਾਲੇ ਸਮੇਂ 'ਚ ਖੋਲ੍ਹੀ ਜਾਣਗੇ ਹੈਗੇ ਅਤੇ ਸਰਕਾਰ ਨੂੰ ਕਹਾਂਗਾ ਵੀ ਜਿਮ ਤੁਹਾਨੂੰ ਜ਼ਰੂਰ ਖੋਲ੍ਹਣੇ ਚਾਹੀਦੇ ਆ ਕਿਉਂਕਿ ਉਹਦੇ ਵਿੱਚ ਜਿਹੜਾ ਵਾ ਜਿੰਨਾ ਤੁਹਾਡੀ ਸਰੀਰਕ ਜਿਹੜੀ ਆ ਉਹ ਸ਼ਕਤੀ ਮਜ਼ਬੂਤ ਹੋਏਗੀ ਰੋਗਾਂ ਨਾਲ ਲੜਨ ਦੀ ਜਿਹੜੀ ਸ਼ਕਤੀ ਜਿਹੜੀ ਉਹ ਫਿਰ ਹੋਰ ਜ਼ਿਆਦਾ ਮਜ਼ਬੂਤ ਜਿਹੜੀ ਆ ਹੋਏਗੀ ਇਸ ਚੀਜ਼ ਦਾ ਬੜਾ ਵਧੀਆ ਪ੍ਰਭਾਵ ਜਿਹੜਾ ਵਾ ਬਿਮਾਰੀਆਂ ਨੂੰ ਦੂਰ ਹੋਣ ਕਰਨ ਵਿੱਚ ਜਿਹੜਾ ਸਹਾਈ ਹੁੰਦਾ ਆ ਜਿਸ ਤਰ੍ਹਾਂ ਇਹ ਜਿਮ ਵਿੱਚ ਐਕਸਾਈਜ਼ ਕਰਨੀ ਦੌੜਨਾ ਭੱਜਣਾ ਅਤੇ ਸਾਨੂੰ ਮੈਂ ਚਾਹੁੰਦਾ ਵੀ ਸਰਕਾਰ ਨੂੰ ਕੁਝ ਗਾਈਡਲਾਈਨ ਜਾਰੀ ਕਰਕੇ ਜਿਹੜਾ ਜਿਮ ਵੀ ਜਿਹੜੇ ਖੋਲ੍ਹਣੇ ਚਾਹੀਦੇ ਜ਼ਰੂਰ ਚਾਹੀਦੇ ਮਤਲਬ ਤੁਹਾਨੂੰ ਲੱਗਦਾ ਹੈ ਕਿ ਜੋ ਤੁਹਾਨੂੰ ਇੱਕ ਮੋਟੀਵੇਸ਼ਨ ਜਿਮ 'ਤੇ ਜਾ ਕੇ ਮਿਲਦੀ ਹੈ ਉਹ ਤੁਹਾਨੂੰ ਘਰੇ ਜਾਂ ਆਪ ਕਰਕੇ ਐਕਸਰਸਾਈਜ਼ ਨਹੀਂ ਮਿਲਦੀ ਦੇਖੋ ਜਿਹੜੀ ਮੋਟੀਵੇਸ਼ਨ ਜਿਮ 'ਚ ਮਿਲਦੀ ਆ ਉਹਦੀ ਗੱਲ ਹੀ ਕੁਝ ਹੋਰ ਆ ਕਿਉਂਕਿ ਇਹ ਐਕਸਾਈਜ਼ਾਂ ਮੈਂ ਜਿਮ ਵਿੱਚ ਕੀਤੀਆਂ ਉੱਥੇ ਕਿਉਂਕਿ ਤੁਹਾਡਾ ਕਰੋੜ ਹੁੰਦਾ ਤੁਹਾਡੇ ਦੋਸਤ ਹੁੰਦੇ ਆ ਜਾਂ ਸਾਰੇ ਤਾਂ ਉੱਥੇ ਤੁਹਾਡੀ ਜੇ ਤੁਸੀਂ 1 ਘੰਟਾ ਐਕਸਰਸਾਈਜ਼ ਕਰਨ ਲਈ ਘਰੋਂ ਗਏ ਹੋ ਤੁਸੀਂ ਆਟੋਮੈਟਿਕ ਉੱਥੇ 2 ਘੰਟੇ ਜਾਂ 2.5 ਘੰਟੇ ਵੱਧ ਜਿਹੜੇ ਉਹ ਲਗਾ ਲਓਗੇ ਜਿਮ ਨਾਲ ਤਾਂ ਫਰਕ ਫਿਰ ਹੈ ਹੀ ਆ ਮੋਟੀਵੇਸ਼ਨ ਦਾ ਘਰ ਵਿੱਚ ਉਹ ਗੱਲ ਨਹੀਂ ਬਣਦੀ ਹੈਗੀ ਪਰ ਫਿਰ ਵੀ ਚਲੋ ਜਿੱਦਾਂ ਹੁਣ ਕਰੋਨਾ ਕਰਕੇ ਬੰਦ ਆ ਜਿੰਨਾ ਹੋ ਸਕੇ ਘਰ ਦੇ ਵਿੱਚ ਤੁਸੀਂ ਮਿਊਜ਼ਿਕ ਲਾ ਕੇ ਜਾਂ ਕਿਸ ਤਰ੍ਹਾਂ ਵੀ ਕਰਕੇ ਦੇ ਵੱਧ ਤੋਂ ਵੱਧ ਤੁਸੀਂ ਕਰਨੀ ਚਾਹੀਦੀ ਐਕਸਰਸਾਈਜ਼ ਤੁਸੀਂ ਵੈਜੀਟੇਰੀਅਨ ਹੋ ਜਾਂ ਨੋਨ ਵੈਜੀਟੇਰੀਅਨ ਮਤਲਬ ਵੈਜੀਟੇਰੀਅਨ ਬਿਲਕੁਲ ਸ਼ੁੱਧ ਮਤਲਬ ਸ਼ਾਕਾਹਾਰੀ ਬਿਲਕੁਲ ਨਿਰੋਲ ਆਪਾਂ ਖੁਰਾਕ ਖਾ ਕੇ ਜਿਸ ਤਰ੍ਹਾਂ ਦੁੱਧ ਦਹੀਂ ਜਿੱਦਾਂ ਪੁਰਾਣੇ ਸਮਿਆਂ ਵਿੱਚ ਲੋਕ ਖੁਰਾਕ ਲੈਂਦੇ ਹੁੰਦੇ ਸੀ ਉਹ ਡਾਇਟ ਲਾ ਕੇ ਖੁਰਾਕ ਲਾ ਕੇ ਮੈਂ ਸਾਰੇ ਜਿਹੜੇ ਕੰਪਲੀਟ ਕੀਤੇ ਆ ਔਰ ਇਹਦਾ ਵੀ ਮੈਸੇਜ ਮੈਂ ਨਾਲ ਦਿੱਤਾ ਨੌਜਵਾਨਾਂ ਨੂੰ ਕਿ ਆਪਾਂ ਜਿਹੜਾ ਵਾ ਕਈ ਵਾਰ ਖਿਆਲ 'ਚ ਆਉਂਦਾ ਕਿ ਆਪਾਂ ਚਿਕਨ ਲੈ ਕੇ ਜਾਂ ਉਹਦੇ ਵਿੱਚ ਕੋਈ ਜ਼ਿਆਦਾ ਐਨਰਜੀ ਆਉਂਦੀ ਆ ਮਤਲਬ ਕੋਈ ਅੰਡ ਚੀਜ਼ਾਂ ਇੱਧਰ ਉੱਧਰ ਦੀਆਂ ਵੀ ਖਾ ਕੇ ਅਤੇ ਉਹਨਾਂ ਨੂੰ ਕਹੇਗਾ ਦੁੱਧ ਪਨੀਰ ਦਹੀਂ ਫਲ ਫਰੂਟ ਇਹ ਚੀਜ਼ਾਂ ਲੈ ਕੇ ਗਿਰੀਆਂ ਬਦਾਮ ਲੈ ਕੇ ਮੈਂ ਸਾਰੇ ਕੰਮ ਜਿਹੜੇ ਉਹ ਕੀਤੇ ਹੋਏ ਆ ਜਿਹੜੇ ਵੀ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਇਸ ਲਈ ਪਹਿਲਾਂ ਤਾਂ ਇਹ ਦੱਸ ਦਿਓ ਕਿ ਉਹ ਤੁਹਾਨੂੰ ਕਿਵੇਂ ਅਪਰੋਚ ਕਰ ਸਕਦੇ ਹੈ ਕਿ ਉਹ ਇਸ ਚੈਲੰਜ ਨੂੰ ਐਕਸੈਪਟ ਕਰਦੇ ਹੈ ਅਤੇ ਉਹਨਾਂ ਨੂੰ ਜਾਂਦੇ ਜਾਂਦੇ ਕੋਈ ਸੁਜੈਸ਼ਨ ਦੇਣਾ ਚਾਹੋਗੇ ਕਿ ਉਹ ਇਹ ਚੀਜ਼ ਕਰਨ ਕਿ ਇਸ ਲੈਵਲ ਤੱਕ ਪਹੁੰਚਣ ਜਿਹੜਾ ਲੈਵਲ ਤੁਸੀਂ ਕ੍ਰੋਸ ਕਰ ਚੁੱਕੇ ਹੋ ਮੇਰਾ ਫੋਨ ਨੰਬਰ ਹੈ 7347375018 ਇਸ ਨੰਬਰ 'ਤੇ ਕੋਈ ਨੌਜਵਾਨ ਮੈਨੂੰ ਫੋਨ ਕਰਕੇ ਮੇਰੇ ਕੋਲ ਲਿਸਟ ਅਤੇ ਮੇਰੇ ਕੋਲ ਜਿਹੜੀ ਉਹ ਸਾਰੀ ਸਲਾਹ ਉਹ ਲੈ ਸਕਦਾ ਵਾ ਅਤੇ ਆਪਾਂ ਉਹਨੂੰ ਸਮਝਾ ਦਾਂਗੇ ਸਾਰੀ ਗੱਲ ਤੁਸੀਂ ਕਿਸ ਤਰ੍ਹਾਂ ਜਿਹੜਾ ਇਹ ਕੰਮ ਕਰਨਾ ਵਾ ਅਤੇ ਉਹਨਾਂ ਨੂੰ ਮਤਲਬ ਆਪਾਂ ਸਲਾਹ ਵੀ ਦੇਵਾਂਗੇ ਜਦੇ ਉਹ ਜੇ ਉਹ ਐਕਸੈਪਟ ਕਰਦਾ ਆ ਅਤੇ ਕਰਨ ਦੀ ਇੱਛਾ ਰੱਖਦਾ ਆ ਆਪਾਂ ਉਹਨੂੰ ਨਾਲ ਗਾਈਡ ਵੀ ਕਰਾਂਗੇ ਕੋਈ ਏਜ ਦੀ ਕੋਈ ਲਿਮਿਟ ਨਹੀਂ ਆ ਕੋਈ ਵੀ ਨੌਜਵਾਨ ਕਰ ਲਏ 18 ਸਾਲ ਵਾਲਾ ਕਰ ਲਏ 20 ਵਾਲਾ ਕਰ ਲਏ 25-30 ਵਾਲਾ ਕਰ ਲਏ 35-40 ਕੋਈ ਲਿਮਿਟ ਨਹੀਂ ਹੈਗੀ ਹਾਂਜੀ ਉਹ ਇਹਦੇ ਉੱਪਰ ਲੈਵਲ ਉੱਤੇ ਡਿਪੈਂਡ ਕਰਦਾ ਜਿਹੜਾ ਪਹਿਲਾਂ ਨੌਜਵਾਨ ਆਏਗਾ ਕਰ ਲਏਗਾ ਉਹਨੂੰ ਆਪਾਂ ਜਿਹੜਾ ਉਹ ਦੇ ਦਿਆਂਗੇ ਪ੍ਰਾਈਜ਼ ਬੁਲਟ ਮੋਟਰਸਾਈਕਲ ਦੇ ਨਾਲ 50,000 ਰੁਪਈਆ ਇਹ ਸੀ ਜੀ ਅੰਮ੍ਰਿਤਸਰ ਤੋਂ ਗਗਨਦੀਪ ਜੀ ਜਿਨ੍ਹਾਂ ਨੇ ਓਪਨ ਚੈਲੰਜ ਰੱਖਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਅਤੇ ਉਮੀਦ ਕਰਦੇ ਹਾਂ ਕਿ ਜਿਹੜੇ ਨੌਜਵਾਨ ਹੈ ਜਿਹੜੇ ਜਿਮਿੰਗ ਕਰਦੇ ਆ ਉਹ ਅੱਗੇ ਆਉਣਗੇ ਅਤੇ ਐਕਸੈਪਟ ਕਰਨਗੇ ਇਸ ਚੈਲੰਜ ਨੂੰ
ਤੁਸੀਂ ਦੇਖਦੇ ਰਹੋ ਨਿਊਜ਼ ਸਫਾਇਰ, ਪਲੀਜ਼ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ।